ਪਿਛਲੇ ਸਮੇਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਸੁਖਬੀਰ ਬਾਦਲ ਵੱਲੋਂ ਅਕਾਲੀ ਦਲ ਜਿਹੜਾ ਬਾਦਲ ਆ ਉਹਨਾਂ ਵੱਲੋਂ ਕਰਵਾਈ ਗਈ ਸੀ। ਸੁਖਬੀਰ ਬਾਦਲ ਅੱਜ ਇੱਥੇ ਤਲਵੰਡੀ ਭਾਈ ਵਿਖੇ ਆ ਰਿਹਾ, ਇੱਥੋਂ ਇਲੈਕਸ਼ਨ ਲੜ ਰਿਹਾ। ਸਾਹਿਬ ਦੀ ਬੇਅਦਬੀ ਕਰਨ ਦੇ ਜਿਹੜੇ ਆ ਦੋਸ਼ੀ ਆ, ਉਸ ਕਰਕੇ ਅਸੀਂ ਸੰਗਤਾਂ ਜਿਹੜੀਆਂ ਉਹਦੇ ਵਿਰੋਧ ਵਿੱਚ ਇਸ ਰੋਡ 'ਤੇ ਖੜੀਆਂ, ਇੱਥੋਂ ਦੀ ਉਹਨੇ ਲੰਘਣਾ। ਪਿਛਲੇ ਸਮੇਂ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਬੇਅਦਬੀ ਸੁਖਬੀਰ ਬਾਦਲ ਵੱਲੋਂ ਅਕਾਲੀ ਦਲ ਜਿਹੜਾ ਬਾਦਲ ਆ ਉਹਨਾਂ ਵੱਲੋਂ ਕਰਵਾਈ ਗਈ ਸੀ ਸਰਸਾ ਸਾਹਿਬ ਦੇ ਨਾਲ ਰਲ ਕੇ, ਉਸ ਦੇ ਵਿਰੋਧ ਵਿੱਚ ਜਿਹੜਾ ਸੁਖਬੀਰ ਬਾਦਲ ਅੱਜ ਇੱਥੇ ਤਲਵੰਡੀ ਭਾਈ ਵਿਖੇ ਆ ਰਿਹਾ, ਇੱਥੋਂ ਇਲੈਕਸ਼ਨ ਲੜ ਰਿਹਾ। ਸੋ ਇਸ ਇਲਾਕੇ ਦੀਆਂ ਸੰਗਤਾਂ ਵੱਲੋਂ ਅੱਜ ਜਿਹੜਾ ਉਹਦਾ ਵਿਰੋਧ ਕੀਤਾ ਜਾ ਰਿਹਾ, ਕਿਉਂਕਿ ਜਿਹੜੀ ਬੇਅਦਬੀ ਆ ਉਹ ਸੰਗਤਾਂ ਨੇ ਹਜੇ ਉਹ ਗੁੱਸਾ ਜਿਹੜਾ ਦਿਲਾਂ ਦੇ ਵਿੱਚੋਂ ਨਹੀਂ ਕੱਢਿਆ, ਕਿਉਂਕਿ ਇਹ ਗੁਰੂ ਸਾਹਿਬ ਦੀ ਬੇਅਦਬੀ ਕਰਨ ਦੇ ਜਿਹੜੇ ਆ ਦੋਸ਼ੀ ਆ, ਉਸ ਕਰਕੇ ਅਸੀਂ ਸੰਗਤਾਂ ਜਿਹੜੀਆਂ ਉਹਦੇ ਵਿਰੋਧ ਵਿੱਚ ਇਸ ਰੋਡ 'ਤੇ ਖੜੀਆਂ, ਇੱਥੋਂ ਦੀ ਉਹਨੇ ਲੰਘਣਾ। ਇੱਕ ਵੀ ਨਿਸ਼ਾਨੀ ਕਾਰਜ ਪਾਰਟੀ ਦੱਸ ਦਿਓ ਵੀ ਆਹ ਕੰਮ ਉਹਨਾਂ ਨੇ ਕੀਤਾ। ਗ੍ਰਾਂਸਾ ਦਾ ਦੋਖੀ ਬਾਦਲ ਪਰਿਵਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁਰੂ ਗ੍ਰੰਥ ਸਾਹਿਬ ਦਾ ਦੋਖੀ ਬਾਦਲ ਪਰਿਵਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿੱਖਾਂ ਦਾ ਕਾਤਲ ਬਾਦਲ ਪਰਿਵਾਰ ਮੁਰਦਾਬਾਦ, ਮੁਰਦਾਬਾਦ। ਮਾਣ ਸਤਿਕਾਰ ਨਹੀਂ ਮਿਲਿਆ, ਜਿਹੜੇ ਅਕਾਲੀ ਦਲ ਦੇ ਕੋਈ ਵਰਕਰ ਨਹੀਂ ਉਹ ਕੁਰਸੀਆਂ 'ਤੇ ਬੈਠੇ ਆ, ਸਾਡੇ ਸਾਰੇ ਵਰਕਰ ਥੱਲੇ ਬੈਠੇ ਆ, ਕੋਈ ਮਾਣ ਸਤਿਕਾਰ ਨਹੀਂ। ਅਸੀਂ ਵੋਟ ਸੁਖਬੀਰ ਨੂੰ ਪਾਉਣੀ ਆ, ਪਰ ਅਸੀਂ ਇਹਨਾਂ ਤੋਂ ਨਾਰਾਜ਼ ਹੋ ਕੇ ਉੱਠ ਕੇ ਚੱਲੇ ਹਾਂ। ਠੀਕ।